नमस्कार, मैं हूं आपके साथ सोनिया चौहान। पंजाब की खबरों में आप सभी का स्वागत है। बुलेटिन की शुरुआत करते हैं एक बड़ी खबर के साथ। एक्शन मोड में पंजाब के मुख्यमंत्री भगवंत मान, होशियारपुर में तहसील कार्यालय का किया औचक निरीक्षण, नागरिकों के लिए सुनिश्चित किए तत्काल समाधान। बड़ी खबर, अहम जानकारी आपको दे रहे हैं। भगवंत मान सरकार तुहाड़े द्वार चलाई गई 43 योजनाएं, बड़ी खबर, अहम जानकारी आपको दे रहे हैं। एक्शन मोड में पंजाब के मुख्यमंत्री भगवंत मान, होशियारपुर में तहसील कार्यालय का किया औचक निरीक्षण, नागरिकों के लिए सुनिश्चित किए तत्काल समाधान। बड़ी खबर, अहम जानकारी आपको दे रहे हैं। एक्शन मोड में नजर आए पंजाब के मुख्यमंत्री भगवंत मान, होशियारपुर में तहसील का किया औचक निरीक्षण, नागरिकों के लिए सुनिश्चित किए तत्काल समाधान। नागरिकों के लिए बता दें कि सुनिश्चित किए हैं तत्काल समाधान। बड़ी खबर, अहम जानकारी आपको दे रहे हैं। होशियारपुर में तहसील कार्यालय का किया औचक निरीक्षण, नागरिकों के लिए सुनिश्चित किए तत्काल समाधान। बड़ी खबर, अहम जानकारी आपको दे रहे हैं। एक्शन मोड में नजर आए पंजाब के मुख्यमंत्री भगवंत मान। बता दें कि एक्शन मोड में पंजाब के मुख्यमंत्री भगवंत मान नजर आए हैं। आपको बता दें कि होशियारपुर की तस्वीरें हैं, जहां पर आप देख सकते हैं तस्वीरों में भगवंत मान एक्शन मोड में नजर आए हैं और तहसील का उन्होंने औचक निरीक्षण किया। बता दें कि होशियारपुर की तस्वीरें हैं। करके मापे मापे डरदे मारे बच्चियों को अगे नहीं आना देना चाहते। वो नहीं चाहते कि साड़ियां बच्चियां फ्री होके जिन्हें असं मुंडे पहले जिथे मर्जी जाया जो मर्जी कर ला तेरे नाल खड़े हैं। जे कि असी साड़ियां बेटियां भी उही माहौल दईए, मैनू नहीं लगता कि किसी भी फील्ड के साड़ियां बेटियां ने जिहड़ियां सब पिछे रह सकते हैं। और मैं देख रहा सी जिहड़ा भंगड़ा, जे तुहाडे चेहरे ते समाइल नहीं है तो भंगड़ा नहीं है। मैं देखा हर एक बच्ची के चेहरे ते समाइल सी, क्योंकि भंगड़ा है ही उसे का नाम है जो थोड़े चेहरे ते समाइल होवे। मैं कहना समाइल तो बच्चों के चेहरे ते सी, ऐ लगता सी कि साडियां ये बेटियां नहीं साडियां परियां ने। खबर पटियाला से है, जहां पुलिस गैंगस्टर संपत मेहरा को पटियाला की कोर्ट में पेश करने जा रही है। और आपको बता दें कि संपत मेहरा को पटियाला कोर्ट में पेश करने के लिए भारी पुलिस बल तैनात किया गया। बता दें कि पटियाला की तस्वीरें हैं, जहां पर भारी पुलिस बल तैनात किया गया। गैंगस्टर की पटियाला कोर्ट में पेशी होगी, जिसको लेकर भारी पुलिस बल तैनात किया गया। संपत मेहरा की कोर्ट में पेशी, पटियाला से तस्वीरें आप देख सकते हैं कि चप्पे चप्पे पर पुलिस नजर आ रही है। गैंगस्टर की पटियाला कोर्ट में पेशी, बता दें कि संपत मेहरा की कोर्ट में पेशी, जिसको लेकर भारी पुलिस बल तैनात किया गया है। ये पटियाला की तस्वीरें हैं, जहां पर आपको बता दें कि गैंगस्टर पटियाला के पटियाला में कोर्ट की पेशी, बता दें संपत मेहरा के कोर्ट में पेशी होगी, जिसको लेकर चप्पे चप्पे पर पुलिस बल तैनात किया गया है। पटियाला की ये तस्वीरें हैं।
चलिए आपको इस वक्त आपको एक और बड़ी खबर से रूबरू करा देते हैं। खरड़ के बाद अब पटियाला में एनकाउंटर, पंजाब पुलिस ने किया एनकाउंटर। बड़ी खबर, अहम जानकारी आपको दे रहे हैं। सीएम मान के गैंगस्टर्स को चेतावनी, 10 दिन के अंदर सातवें अपराधी का एनकाउंटर। बड़ी खबर, अहम जानकारी, मलकीत चिट्टा का हुआ एनकाउंटर। 6 मर्डर केस में चल रहा था वांटेड, 32 बोर कंट्री मेड पिस्टल और 6 कारतूस बरामद। बड़ी खबर, अहम जानकारी आपको दे रहे हैं, मलकीत चिट्टा का एनकाउंटर हुआ है। सीएम मान के गैंगस्टर्स को चेतावनी। बड़ी खबर, अहम जानकारी आपको दे रहे हैं। खरड़ के बाद अब पटियाला में एनकाउंटर, पंजाब पुलिस ने किया एनकाउंटर। बड़ी खबर, अहम जानकारी, मलकीत चिट्टा का एनकाउंटर हुआ है। और पंजाब के मुख्यमंत्री सीएम भगवंत मान की सभी गैंगस्टर्स को चेतावनी। खरड़ के बाद पटियाला में एनकाउंटर, पंजाब पुलिस ने किया एनकाउंटर। बड़ी खबर, अहम जानकारी, मलकीत चिट्टा का हुआ एनकाउंटर। 10 दिन के अंदर सातवें अपराधी का एनकाउंटर हुआ है। बड़ी खबर, अहम जानकारी आपको दे रहे हैं। खरड़ के बाद पटियाला में एनकाउंटर, पंजाब पुलिस ने किया एनकाउंटर। बड़ी खबर, अहम जानकारी, बता दें कि मलकीत चिट्टा का एनकाउंटर हुआ है और पंजाब के मुख्यमंत्री भगवंत मान के सभी गैंगस्टर्स को चेतावनी दी गई है। ਕਤਲ ਦੇ ਲੁੱਟਾ ਖੋਹਾਂ ਦੇ ਦਰਦ ਸੀਗੇ ਐਂਡ ਪਿਛਲੇ ਕਾਫੀ ਸਮੇਂ ਤੋਂ ਅਸੀਂ ਇਹਦੀ ਤਲਾਸ਼ ਕਰ ਰਹੇ ਸੀ। ਅੱਜ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਸੀਗੀ ਕਿ ਇਹਦੀ ਮੂਵਮੈਂਟ ਜਿਹੜੀ ਆ ਉਹ ਹੋਊਗੀ, ਅਤੇ SP ਸਿਟੀ ਅਤੇ ਇੰਚਾਰਜ CIA ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮਾਂ ਇਹਨਾਂ ਦੇ ਮਗਰ ਲੱਗੀਆਂ ਹੋਈਆਂ ਸੀ। ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਅਤੇ ਇਹਨੇ ਰੁਕਣਾ ਤਾਂ ਕੀ ਸੀ, ਇਹਨੇ ਪੁਲਿਸ ਪਾਰਟੀ ਦੇ ਉੱਪਰ 3 ਰੌਂਦ ਫਾਇਰ ਕੀਤੇ ਐਂਡ ਪੁਲਿਸ ਪਾਰਟੀ ਨੇ ਬੜੀ ਦਲੇਰੀ ਨਾਲ ਰਿਟੈਲੀਏਟਰੀ ਫਾਇਰ ਕਰਦੇ ਹੋਏ 5 ਤੋਂ 6 ਗੋਲੀਆਂ ਚਲਾਈਆਂ। ਉਹਨਾਂ 'ਚੋਂ ਇੱਕ ਗੋਲੀ ਇਹਦੇ ਗੋਡੇ 'ਚ ਵੱਜੀ, ਇਹਨੂੰ ਇਮੀਡੀਏਟਲੀ ਹੋਸਪਿਟਲ ਸ਼ਿਫਟ ਕੀਤਾ ਗਿਆ। पंजाब के कैबिनेट मंत्री अमन अरोड़ा ने सुनाम विधानसभा क्षेत्र में कई विकास कार्यों का शुभारंभ किया। उन्होंने कहा कि मुख्यमंत्री भगवंत सिंह मान के नेतृत्व में सुनाम विधानसभा क्षेत्र के शहरी और ग्रामीण क्षेत्रों का बहुमुखी विकास सुनिश्चित किया जा रहा है। कैबिनेट मंत्री अमन अरोड़ा ने विधानसभा क्षेत्र के 14 गांवों में करीब 35 लाख रूपये की लागत से सोलर लाइट का विधिवत शुभारंभ किया। उन्होंने कहा कि ये काम जल्द ही पूरा कर लिया जाएगा। अज श्री गुरु तेग बहादुर जी यादगारी धर्मशाला जी मेन गेट का नींह पत्थर रखे ते पार्क लिए 3 लाख रुपया दिता गया सीगा। वो बहुत सोहना पार्क ते उहदे आसे पासे वॉकिंग ट्रैक है जिहड़ा उहो ਪ੍ਰਬੰਧਕ ਕਮੇਟੀ ਨੇ ਬਣਾਇਆ, ਅੱਜ ਉਹਦਾ ਉਦਘਾਟਨ ਕਰਨ ਲਈ ਆਇਆ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਔਰ ਮੈਂ ਸਮਝਦਾ ਕਿ ਇਹਦੇ ਨਾਲ ਪੂਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਸਹੂਲਤ ਹੈ ਜਿਹੜੀ ਉਹ ਮਿਲੇਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
मोगा में दो केमिस्ट दुकानों पर चोरी की घटना को लेकर दुकानदारों ने रोष प्रकट किया। दुकानदारों ने आपस में मीटिंग कर प्रशासन को अल्टीमेट देते हुए कहा कि अगर मामले में कोई कार्रवाई नहीं की गई तो सोमवार से बाजार में धरना दिया जाएगा। बता दें कि मोगा एसएसपी ने चोरी के एक दिन पहले ही पीसीआर टीम को पेट्रोलिंग के लिए रवाना किया था। मेन मुद्दा यह है जी, शहर के बहुत ज़्यादा लंबे समय तो चोरियों का सिलसिला चल रहा है, पर लेकिन प्रशासन ये बारे कुछ नहीं कर रहा। राती साढ़े भी कुछ मेडिकल स्टोर क्लीनिक ते चोर आए ने, राती उपरों छत तो दरवाजे तोड़ के आए हैं। तकरीबन कोई 95,000 रुपए के करीब चोरी हुई है, और मेरे पड़ोसी है लालचंद मेडिकल हाल, इन्हों के भी चोरी हुई है। तकरीबन इन्हों के भी 80-85,000 रुपया वो लेके गए ने, इन्होंने दसिया। और जिहड़ी वड्डी गल है कि सिविल हॉस्पिटल के बिल्कुल नज़दीक '71 के युद्ध में पाकिस्तान पर भारत की जीत के मौके पर कैबिनेट मंत्री ने शहीदों को श्रद्धांजलि देते हुए कहा कि हमारे जिले के 103 जवान इस युद्ध में शहीद हुए थे। उन्होंने कहा कि विजय दिवस हमें देश के प्रति सच्ची श्रद्धा व निष्ठा बनाए रखने के लिए प्रेरित करता है। ब्रह्म शंकर जिम्पा ने कहा कि पंजाब सरकार अपने बहादुर सैनिकों के सम्मान के प्रति वचनबद्ध है, और उन्होंने युवाओं को देश सेवा के लिए आगे आने का आह्वान करते हुए कहा कि वे चाहे जिस भी क्षेत्र में कार्य करें, पहले राष्ट्रहित को सर्वोपरि रखें। ਬਹੁਤ ਚੀਜ਼ ਉਹ ਹੋਰੇ ਕਹਿ ਇੰਦਰਾ ਗਾਂਧੀ ਜੀ ਨੇ ਇਹ ਬੰਗਲਾਦੇਸ਼ ਦੇ ਜੇ ਬਹਿ ਜਾ ਸਕੇ, ਉਹਨਾਂ ਦੇ ਜਿੰਨੇ ਜੁਰਮ ਹੋ ਸਕੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ, ਤੇ ਉੱਥੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਜਿਹੜਾ ਅਸੀਂ ਆਪਣੇ ਪੜੋਸੀ 'ਚ ਮਦਦ ਕਰਦੇ ਹਾਂ ਕਿ ਪੜੋਸੀ ਵਿੱਚ ਕੋਈ ਹੋ ਰਿਹਾ ਹੈ, ਇੱਦਾਂ ਹੀ ਬੰਗਲਾਦੇਸ਼ ਈਸਟ ਪਾਕਿਸਤਾਨ ਦੇ ਵਿੱਚ ਭਾਰਤ ਨੇ ਉਹਨਾਂ ਦੀ ਮਦਦ ਕਰਨ ਤੋਂ ਮੁਕਤੀ ਮੰਗੀ ਸੀ, ਉਹ ਲੜ ਰਹੀ ਸੀ। अमृतसर के युद्ध स्मारक पर नशे के खिलाफ एक जागरूकता समारोह आयोजित किया गया। वहीं पुलिस कमिश्नर अमृतसर के माध्यम से युवाओं को नशे के खिलाफ जागरूक करने का प्रयास किया गया। इस मौके पर बोलते हुए कैबिनेट मंत्री हरभजन ईटीयू ने कहा कि मुख्यमंत्री पंजाब का सपना है कि पंजाब को नशा मुक्त राज्य बनाया जाए। समाज में नशा न करें और झंडा लेकर नशे के खिलाफ जागरूकता फैलाने का प्रयास किया गया। ਦੇਖੋ, ਨਸ਼ਿਆਂ ਵਿਰੁੱਧ ਜਾਗਰੂਕਤਾ ਸਮਾਰੋਹ ਅਸੀਂ ਅੱਜ ਇੱਥੇ ਵਾਰ ਮੈਮੋਰੀਅਲ ਅੰਮ੍ਰਿਤਸਰ ਦੇ ਵਿੱਚ ਸਮਾਰੋਹ ਰੱਖਿਆ। ਇਹਦੇ ਵਿੱਚ ਸਾਡੇ ਮਾਣਯੋਗ MLA ਸਾਹਿਬ ਡਾਕਟਰ ਇੰਦਰਵੀਰ ਨਿੱਜਰ ਜੀ, ਹੋਰ ਵੀ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਭੁੱਲਰ ਸਾਹਿਬ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਇਹ ਡਰਾਈਵ ਜਿਹੜੀ ਆ ਚਲਾਉਣ ਜਾ ਰਹੇ ਹਾਂ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇੱਕ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਕਰਨਾ ਹੈ, ਔਰ ਇਹ ਪਿੱਛੇ ਥੋੜ੍ਹੇ ਸਮਾਂ ਪਹਿਲਾਂ ਉਹ ਖੁਦ ਇੱਥੇ ਆਏ ਵੀ ਸੀਗੇ।
जिला रूपनगर अंतर्गत पड़ते गांव घनौला में पहुंचे केंद्रीय जल शक्ति मंत्री गजेंद्र सिंह शेखावत ने। इस मौके पर उन्होंने केंद्र सरकार की तरफ से पूरे भारत में चल रही हमारा संकल्प विकसित भारत यात्रा वाली बस को हरी झंडी दी और उसमें शिरकत की। इस मौके पर उन्होंने कहा कि भारत के प्रधानमंत्री नरेंद्र मोदी के नेतृत्व में भारत देश तरक्की कर रहा है। वहीं आपको बता दें कि इस मौके पर एक बड़ी एलसीडी लगी है और प्रधानमंत्री का कार्यक्रम दिखाया गया। वहीं इस मौके पर केंद्रीय मंत्री ने कहा कि इस यात्रा का मकसद केंद्र सरकार की चल रही लोकपखी नीतियों को लोगों तक पहुंचाने का है। ये विश्वास कहीं डगमगाने लगा था कि ये देश की सरकारें प्रदेशों की सरकारें वास्तव में गरीबी को समाप्त करके गरीब के जीवन में परिवर्तन लाने के लिए काम करने वाली है और इस विश्वास के डगमगाने का कारण कि पिछले इतने सारे वर्षों तक इतने दशकों तक गरीबी हटाओ के नारे लोगों के जीवन में परिवर्तन लाने के संकल्प और इरादों को बार बार व्यक्त करने के बाद में भी एवं तकनीक का ये यात्रा 3,200 से अधिक वैन पंजाब के कैबिनेट मंत्री अमन अरोड़ा ने सुनाम विधानसभा क्षेत्र में कई विकास कार्यों का शुभारंभ किया। उन्होंने कहा कि मुख्यमंत्री भगवंत सिंह मान के नेतृत्व में सुनाम विधानसभा क्षेत्र के शहरी और ग्रामीण क्षेत्रों का बहुमुखी विकास सुनिश्चित किया जा रहा है। कैबिनेट मंत्री अमन अरोड़ा ने विधानसभा क्षेत्र के 14 गांवों में करीब 35 लाख रुपए की लागत से सोलर लाइट के कार्य का विधिवत शुभारंभ किया। उन्होंने कहा कि ये काम जल्द ही पूरा कर लिया जाएगा। ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਯਾਦਗਾਰੀ ਧਰਮਸ਼ਾਲਾ ਜਿਹੜੀ ਉਹਦੇ ਮੇਨ ਗੇਟ ਦਾ ਨੀਂਹ ਪੱਥਰ ਰੱਖਿਆ ਅਤੇ ਪਾਰਕ ਲਈ ਜਿਹੜਾ 3 ਲੱਖ ਰੁਪਏ ਦਿੱਤਾ ਗਿਆ ਸੀਗਾ ਉਹ ਬਹੁਤ ਸੋਹਣਾ ਪਾਰਕ ਅਤੇ ਉਹਦੇ ਆਸੇ ਪਾਸੇ ਵਾਕਿੰਗ ਟਰੈਕ ਹੈ ਜਿਹੜਾ ਉਹ ਪ੍ਰਬੰਧਕ ਕਮੇਟੀ ਨੇ ਬਣਾਇਆ। ਅੱਜ ਉਹਦਾ ਉਦਘਾਟਨ ਕਰਨ ਲਈ ਆਇਆ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਔਰ ਮੈਂ ਸਮਝਦਾ ਕਿ ਇਹਦੇ ਨਾਲ ਪੂਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਸਹੂਲਤ ਹੈ ਜਿਹੜੀ ਉਹ ਮਿਲੇਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕਰ ਦਾਂਗੇ ਪਰ ਪੈਸਾ ਰੋਕ ਲਿਆ ਕੇਂਦਰ ਨੇ। ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ, 3 ਤਖ਼ਤ ਤਾਂ ਆਪਣੇ ਇੱਥੇ ਪੰਜਾਬ 'ਚ ਨੇ, 2 ਪਟਨਾ ਸਾਹਿਬ ਅਤੇ ਹਜ਼ੂਰ ਸਾਹਿਬ ਬਾਹਰ ਨੇ। ਟ੍ਰੇਨਾਂ ਬੁੱਕ ਕਰ ਲਈਆਂ, ਪੈਸੇ ਦੇ ਤੇ ਆ ਲਓ ਜੀ ਇੰਨੇ ਪੈਸੇ, ਸਾਡੀਆਂ ਟ੍ਰੇਨਾਂ ਸਾਨੂੰ ਇੰਨੀ ਇੰਨੀ ਤਰੀਕ ਨੂੰ ਦੇ ਦਿਓ। ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ, ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ, ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ 2 ਟਾਈਮ 'ਤੇ, ਅਤੇ ਇਹ ਤਾਂ ਗੁਰੂ ਦੇ ਆਸ਼ੀਰਵਾਦ ਪ੍ਰਾਪਤ ਹੈ ਲੋਕ ਨੇ, ਇਹਨਾਂ ਨੂੰ ਮੱਥਾ ਬਿਨਾਂ ਟੇਕਣ ਦਿਓ। ਵੀਰੋ 7 ਤਰੀਕ ਵਾਲੀ ਅਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ, ਲਿਖ ਕੇ ਦੇਤਾ ਸਾਨੂੰ, ਮੇਰੇ ਕੋਲ ਈਮੇਲ ਪਈ ਹੈ ਇਹਦੇ ਵਿੱਚ, ਰੇਲਵੇ ਨੇ ਲਿਖ ਕੇ ਦਿੱਤਾ
ਕਹਿੰਦੇ ਸਾਡੇ ਕੋਲ ਇੰਜਣ ਨਹੀਂ ਹੈਗੇ, ਅਸੀਂ ਨਹੀਂ ਰੋਕਣਾ, ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹੁਣ, ਇੰਨੇ ਥੱਲੇ ਗਿਰ ਗਏ। ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ, ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਬੱਸ ਚੱਲੇ, ਇਹ ਕੈਪਟਨ ਅਮਰਿੰਦਰ ਅਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ, ਉਹ ਬੀਜੇਪੀ 'ਚ ਨੇ ਹੁਣ, ਕਿ ਜੇ ਇਹਨਾਂ ਦਾ ਬੱਸ ਚੱਲੇ ਜਨ ਗਣ ਮਨ 'ਚੋਂ ਵੀ ਪੰਜਾਬ ਕੱਢ ਦੇਣਗੇ। ਰਾਸ਼ਟਰੀ ਗੀਤ 'ਚ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਹੈ। ਜਨ ਗਣ ਮਨ ਅਧਿਨਾ ਇੱਕ ਜਯਾ ਏ ਭਾਰਤ ਭਾਗਯ ਵਿਦਾਤਾ ਪੰਜਾਬ ਸਿੰਧ ਗੁਜਰਾਤ ਮਰਾਠਾ, ਪੰਜਾਬ ਕੱਢ ਦੇਣਗੇ ਚੋਂ, ਯੂਪੀ ਪਾ ਦੇਣਗੇ ਉੱਥੇ, ਹਾਂ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ। ਇਹਨਾਂ ਕੀ ਹੈ, ਇੱਕ ਬਿੱਲ ਹੀ ਲਿਆਉਣਾ, ਰੋਜ਼ ਤਾਂ ਸੰਵਿਧਾਨ ਬਦਲੀ ਜਾਂਦੇ ਆ ਇਹ, ਕੋਈ ਗੱਲ ਨਹੀਂ, ਰੋਜ਼ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ, ਡਬਲ ਇੰਜਨ ਕੀ ਸਰਕਾਰ। ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਣ ਹੀ ਹੈ ਨਹੀਂ, ਤੁਸੀਂ ਡਬਲ ਇੰਜਨ ਕਰੀ ਜਾਂਦੇ ਯਾਰ, ਪਹਿਲਾਂ ਰੇਲਵੇ ਨੂੰ ਇੰਜਣ ਦੇ ਦਿਓ, ਰਾਜਸਥਾਨ ਮੱਧ ਪ੍ਰਦੇਸ਼ ਨੂੰ ਇੰਜਣ ਬਾਅਦ 'ਚ ਦੇ ਦਿਓ ਡਬਲ। ਖੁਸ਼ਖਬਰੀ ਦੋ ਕੁ ਦਿਨ ਦੇ ਦਿਓ ਬਸ, ਇੱਦੋਂ ਵੱਡੀ ਖੁਸ਼ਖਬਰੀ ਦਿਓ, ਐਂ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜ਼ੂਰ ਸਾਹਿਬ ਜਾਣ ਤੋਂ, ਜਾਂ ਪਟਨਾ ਸਾਹਿਬ, ਜਾਂ ਵਾਰਾਨਸੀ, ਜਾਂ ਵਰਿੰਦਾਵਨ, ਅਯੋਧਿਆ, ਕਿਉਂ ਨਹੀਂ ਜਾਵਾਂਗੇ ਅਸੀਂ? ਅਸੀਂ ਹਰ ਜਗ੍ਹਾ ਨੂੰ ਪੂਜਦੇ ਹਾਂ, ਅਸੀਂ ਤਾਂ ਨੈਣਾ ਦੇਵੀ ਜਾ ਕੇ ਆਉਂਦੇ ਹਾਂ, ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ, ਅਸੀਂ ਤਾਂ ਈਦ 'ਤੇ ਵੀ ਸ਼ਾਮਿਲ ਹੁੰਦੇ ਹਾਂ, ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਹਾਂ, ਅਸੀਂ ਹੋਲੀਆਂ ਇਕੱਠੇ ਖੇਡਦੇ ਹਾਂ, ਅਸੀਂ ਵਿਸਾਖੀਆਂ ਇਕੱਠੇ ਮਨਾਉਂਦੇ ਹਾਂ। ਸਾਨੂੰ ਤੋੜਨਗੇ ਇਹ ਧਰਮ ਦੇ ਨਾਂ 'ਤੇ? ਕਦੇ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਬਸ ਆਹੀ ਦੁੱਖ ਹੈ ਕਿ ਪੰਜਾਬ 'ਚ ਪਹਾੜ ਕਿਉਂ ਨਹੀਂ ਪੈ ਰਿਹਾ, ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ? ਬੜੀ ਕੋਸ਼ਿਸ਼ ਕਰ ਲਈ, ਲੜਦੇ ਹੀ ਨਹੀਂ ਹੈਗੇ ਆਪਸ 'ਚ। ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦਾ ਉੱਗ ਪੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ 'ਤੇ। ਸੋ ਆਹ ਸਾਡਾ ਹਾਲ ਕਰ ਰੱਖਿਆ ਇਹਨਾਂ ਨੇ, ਪਰ ਅਸੀਂ ਪੰਜਾਬੀ ਹਾਂ, ਪੈਸੇ ਆਪ ਜਨਰੇਟ ਕਰਾਂਗੇ ਅਸੀਂ, ਅਸੀਂ ਉਹਨਾਂ ਦੇ ਹੱਥ, ਜਿਹੜਾ ਹੱਕ ਹੈ ਉਹ ਮੰਗਾਂਗੇ, ਹੱਥ ਨਹੀਂ ਅੱਡਣੇ। ਪਰ ਸਾਡੇ ਕੋਲ ਆਪਣੇ ਕੋਲ ਪੰਜਾਬ ਸਟੇਟ ਹੈ, ਸਾਡੇ ਕੋਲ ਆਪਣਾ ਰੈਵਨਿਊ ਹੈ, ਇਮਾਨਦਾਰ ਸਰਕਾਰ ਆ ਗਈ, ਲੀਕੇਜ ਬੰਦ ਹੋ ਗਈ, ਖਾਲਾਂ 'ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ, ਸਿੱਧਾ ਨੱਕੇ 'ਤੇ ਜਾਂਦਾ ਪਾਣੀ ਸਾਰਾ। ਨੱਕਾ ਕੌਣ ਹੈ? ਨੱਕਾ ਮੋੜਿਆ ਹੋਇਆ ਲੋਕਾਂ ਵੱਲ ਨੂੰ, ਤੁਹਾਡੇ ਵੱਲ ਨੂੰ, ਸਾਰਾ ਪਾਣੀ ਤੁਹਾਡੇ ਵਾਲੇ ਪਾਸੇ ਨੂੰ ਆਊਗਾ, ਭਾਵੇਂ ਕੋਈ ਕੰਨੀ ਦਾ ਕੈਰਾ ਵੀ ਹੋਵੇ, ਸੁੱਕਾ ਨਹੀਂ ਰਹਿਣਾ ਉਹ। ਕੰਨੀ ਦਾ ਕੈਰਾ ਸੁੱਕਾ ਰਹਿ ਜਾਂਦਾ ਨਾ, ਕੰਨੀ ਦਾ ਕੈਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ। ਇਹ ਤੁਹਾਡਾ ਪਿਆਰ ਹੈ, ਤੁਹਾਡਾ ਜਿਹੜਾ ਸਤਿਕਾਰ ਹੈ ਤੁਸੀਂ ਸਾਨੂੰ ਦੇ ਰਹੇ ਹੋ, ਇਹ ਉਸੇ ਕਰਕੇ ਹੈ ਸਾਰਾ ਕੁਛ। ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹੋ ਜਿਹਾ ਕੁਛ, ਚੰਗੇ ਭਲੇ ਵਧੀਆ ਕਲਾਕਾਰਾਂ 'ਚ ਆਉਂਦੇ ਸੀ, ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ, ਲੋਕ ਤਾੜੀਆਂ ਮਾਰਦੇ ਸੀ, ਕਿੱਥੇ ਆਹ ਪੰਗੇ ਲੈਣੇ ਪੈ ਗਏ? ਇਹ ਪੰਗੇ ਉਦੋਂ ਲੈਣੇ ਪੈ ਗਏ ਜਦੋਂ ਇਹ ਚੱਜ ਦੇ ਨਹੀਂ ਨਿਕਲੇ। ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ? ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅੰਨਾ ਹਜ਼ਾਰੇ ਜੀ ਦੇ ਅੰਦੋਲਨ 'ਚ ਕਿ ਮੰਤਰੀ ਅਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦਿਓ, ਇੰਨੇ ਕੀ ਮੰਗ ਸੀ? ਇਹ ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰ ਦਾਂਗੇ, ਬਾਅਦ 'ਚ ਨਾਲੇ ਕਰਨਾ ਵੀ ਪਿਆ, ਤਾਂ ਫਿਰ ਪਾਰਟੀ ਨਹੀਂ ਪੈਦਾ ਹੋਣੀ ਸੀ। ਅਤੇ ਇਹਨਾਂ ਨੂੰ ਭੜਕਾਈ ਗਏ, ਚੁਣਾਵ ਲੜੀਏ, ਜਿੱਤ ਕੇ ਆਈਏ। ਅਸੀਂ ਤਾਂ ਜਿੱਤ ਕੇ ਆ ਗਏ, ਆਪ ਹਾਰੇ ਬੈਠੇ ਨੇ ਹੁਣ ਸਾਰੇ, ਆਪ ਸਾਰੇ ਹਾਰ ਗਏ। ਸੋ ਇਸ ਕਰਕੇ ਤਾਂ ਆਏ ਹਾਂ ਕਿ ਯਾਰ ਕਿਸੇ ਨਾ ਕਿਸੇ ਨੂੰ ਤਾਂ ਫਿਰ ਆਪਾਂ ਨਰਮਾ ਬੀਜਦੇ ਹਾਂ, ਨਰਮੇ ਵਾਲੀ ਬੈਲਟ ਹੈ, ਜੇ ਨਰਮੇ ਨੂੰ ਸੁੰਡੀ ਲੱਗ ਜੇ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਡੀ ਹਟਦੀ, ਸਪਰੇ ਦੀ ਢੋਲੀ ਮੋਢੇ 'ਤੇ ਰੱਖ ਕੇ ਅੰਦਰ ਵੜਨਾ ਪੈਂਦਾ, ਅਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ, ਕੋਈ ਪਤਾ ਨਹੀਂ ਕਦੋਂ ਚੜ੍ਹ ਜੇ।
ਕੀਤੇ ਹੋਏ ਨੇ ਸਾਰੇ ਕੰਮ ਇਹ ਆ, ਨਾਲ ਹੀ ਤਾਂ ਇੱਕੋ ਪੱਤਣ ਦਾ ਤਾਂ ਪਾਣੀ ਪੀਂਦੇ, ਨਾਲ ਹੀ ਤਾਂ ਸਤਾ ਹੋ ਜਾ ਇੱਥੋਂ, ਆਹ ਮਾਨਸਾ ਵਾਲੀਆਂ ਕੈਂਚੀਆਂ ਤੋਂ ਗਾਹਾਂ ਟੈਪੀ ਆ ਗਿਆ, ਟੈਪੀ ਦੇ ਨਾਲ ਸਤਾ ਹੋ ਜਾ ਗਿਆ। ਸੋ ਵੀਰੋ ਤੁਸੀਂ ਜਿੰਨਾ ਪਿਆਰ ਦੇ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਜੇ ਸੱਤ ਜਨਮ ਵੀ ਲੈ ਲਈਏ, ਹਰੇਕ ਜਨਮ 'ਚ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ, ਮੈਨੂੰ ਨਹੀਂ ਲੱਗਦਾ ਕਿ ਕਰਜ਼ਾ ਉਤਰ ਸਕੂਗਾ ਤੁਹਾਡਾ, ਜਿਹੜਾ ਤੁਸੀਂ ਪਿਆਰ ਦਾ ਸਾਡੇ ਜਿੰਮੇ ਚੜਾਇਆ ਹੋਇਆ। ਔਰ ਮੇਰੇ ਇਸ ਗੱਲ 'ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ, ਤੁਸੀਂ ਆਪਦੇ ਵਾਲੇ ਪਾਸੋਂ ਦੇਖ ਲਿਓ ਕਿ ਪੋਸਟਰ ਪੂਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ, ਹੈ ਨਾ, ਜਾਣਾ ਕਿੱਥੇ ਹੈ, ਰੈਲੀ ਕਿੱਥੇ ਕਰਾਉਣੀ ਹੈ, ਇੱਧਰਲੇ ਪਾਸੇ ਨਾ ਧਿਆਨ ਕਰਿਓ, ਤਾਹਾਂ ਵਾਲੇ ਪਾਸੇ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਆਪ ਹੀ ਦੇਖ ਲੂੰ ਸਾਰਿਆਂ ਨੂੰ, ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਮੇਰੇ ਕੋਲ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ, ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲ, ਉਹਦੇ ਉਂਗਲ ਨਹੀਂ ਚੱਕ ਸਕਦੇ ਇਹ। ਇਹੀ ਤਾਂ ਇਹਨਾਂ ਨੂੰ ਦੁੱਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ, 2 ਸਾਲ ਹੋ ਗਏ, ਇਹ ਫੇਰ ਵੀ ਉਵੇਂ ਜਿਵੇਂ ਹੀ, ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚਲੀ। ਕਮਾਲ ਹੈ ਯਾਰ, ਮੁੱਖ ਮੰਤਰੀ ਦਾ 2 ਸਾਲਾਂ 'ਚ ਕੋਈ ਨਾ ਕੋਈ ਤਾਂ ਘਪਲਾ ਆਉਂਦਾ ਹੈ, ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ, ਨਹੀਂ ਨਿਕਲਣਾ, ਕਿਉਂਕਿ ਮੇਰੇ ਨਾਲ ਲੋਕ ਨੇ। ਮੈਂ ਤੁਹਾਨੂੰ ਕਈ ਪਹਿਲਾਂ ਵੀ ਦੱਸਿਆ ਕਿ ਜਦੋਂ ਬਾਬਾ ਨਾਨਕ ਨੂੰ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਸਾਰੀਆਂ ਵੰਡਣ ਵਾਲੇ ਹੀ ਮੇਰੇ ਨਾਲ ਤੁਰਿਆ ਜਾਂਦਾ, ਉਦੋਂ ਬਾਅਦ ਫਿਰ ਮੇਰੇ ਤੋਂ ਵੱਧ ਅਮੀਰ ਕੌਣ ਹੋ ਸਕਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਇਸ ਗੱਲ ਦਾ, ਮੇਰਾ ਦਿਲ ਹੀ ਕਰਦਾ ਕਿ ਮੈਂ ਤਾਂ ਤੁਹਾਡੇ ਨਾਲ ਮਿਲਦਾ ਰਹਿਣਾ। ਮੈਨੂੰ ਇੰਨਾ ਪਤਾ ਜਦੋਂ ਮੈਂ ਮੌੜ ਆਇਆ ਸੀ, ਅੱਗੇ ਬਲਜਿੰਦਰ ਕੌਰ ਜੀ ਦੀ ਰੈਲੀ ਸੀ ਅਗਲੀ, ਮਤਲਬ ਮੈਨੂੰ ਉਮੀਦ ਨਹੀਂ ਸੀ ਕਿ ਮੈਂ ਤਲਵੰਡੀ ਪਹੁੰਚ ਜਾਊਂਗਾ, ਕਿਉਂਕਿ ਜਦੋਂ ਬਾਜ਼ਾਰ ਦੇ ਵਿੱਚ ਦੀ ਜਾ ਰਹੇ ਸੀ, ਸਾਡੀ ਗੱਡੀ ਦੇ 4 ਟਾਇਰ ਤਹਾਂ ਸੀ। ਮੈਂ ਉਹਨੂੰ ਕਿਹਾ ਤੂੰ ਗੱਡੀ ਤਾਂ ਰੋਕ, ਉਹ ਕਹਿੰਦਾ ਜੀ ਮੈਂ ਕਿਉਂ ਰੋਕਾਂ, ਲੋਕ ਹੀ ਲਈ ਜਾਂਦੇ, ਹੁਣ ਮੈਂ ਦੱਸੋ ਕੀ ਕਰਾਂ। ਇੰਨੀ ਗੱਡੀ ਤਹਾਂ ਚੱਕ ਰੱਖੀ ਸੀ, ਇਹ ਪਿਆਰ ਨਹੀਂ ਬਈ ਕਿਤੇ ਭੁੱਲ ਸਕਦੇ, ਜੋ ਮਰਜ਼ੀ ਦੁਨੀਆਂ 'ਚ ਬਣ ਜਾਈਏ, ਪਰ ਆਹ ਜਿਹੜਾ ਪਿਆਰ ਆ, ਨਤਮਸਤਕ ਹੁੰਦੇ ਹਾਂ। ਔਰ ਇਹੀ ਕਹੂੰਗਾ ਕਿ ਲੋਕਾਂ ਕੋ ਅਕਸਰ ਕਹਿਤੇ ਸੁਣਾ ਹੈ, ਜਿੰਦਾ ਰਹੇ ਤੋ ਫਿਰ ਮਿਲੇਂਗੇ, ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਂਗੇ। ਤੁਹਾਡੇ 'ਚ ਹੀ ਰਹੂੰਗਾ, ਤੁਹਾਡੇ 'ਚ ਹੀ ਜੰਮਿਆ, ਤੁਹਾਡੇ 'ਚ ਹੀ ਰਹਾਂਗੇ, ਔਰ ਰਲ ਮਿਲ ਕੇ ਕੰਮ ਕਰਾਂਗੇ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਵਾਂਗੇ। ਔਰ ਦ੍ਰਿੜ ਇਰਾਦੇ ਨਾਲ ਛਾਤੀ ਠੋਕ ਕੇ ਕਹਿੰਦੇ ਹਾਂ, ਤੁਸੀਂ ਸਾਥ ਦਿੰਦੇ ਰਹੋ, ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨਾ ਪਿਆਰ ਨਾਲ ਤੁਸੀਂ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਮੌੜ ਵਾਲੀ ਆਵਾਜ਼, ਇਹ ਸਿੱਧੀ ਇੱਧਰੋਂ ਬਠਿੰਡੇ ਪਹੁੰਚੇ, ਲੰਬੀ ਨਹੀਂ, ਲੰਬੀ ਤੋਂ ਥੋੜ੍ਹਾ ਜਿਹਾ ਪਹਿਲਾਂ ਬਾਦਲ, ਇੱਧਰੋਂ ਪਟਿਆਲੇ ਮਹਿਲਾਂ ਦੇ ਵਿੱਚ ਵੱਜਣ, ਇਨਕਲਾਬ ਬੋਲੇ ਸੋਨੀਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਚਾਹੁੰਦੇ ਵਸਦੇ ਰਹੋ, ਤਰੱਕੀਆਂ ਕਰਦੇ ਰਹੋ, ਬਹੁਤ ਬਹੁਤ ਮਿਹਰਬਾਨੀ। ਲਓ ਵੀ ਜ਼ੋਰਦਾਰ ਤਾਲੀਆਂ ਸਾਡੇ ਉਸ ਰੰਗਲੇ ਪੰਜਾਬ ਦੇ ਵਾਰਸ ਵਾਸਤੇ ਜਿਹਦਾ ਨਾਂ ਹੈ ਭਗਵੰਤ ਸਿੰਘ ਮਾਨ, ਅਤੇ ਗੱਲਾਂ ਉਹਨਾਂ ਦੀਆਂ ਤੁਸੀਂ ਆਪ ਸੁਣ ਲਈਆਂ, ਕੋਈ ਹੱਥ ਪਰਚੀ ਨਹੀਂ, ਕੋਈ ਕੁਛ ਨਹੀਂ, ਦਿਲਾਂ ਦੇ ਵਲਵਲੇ ਨੇ, ਦਿਲਾਂ 'ਚ ਜੋ ਕੁਝ ਹੈ ਉਹ ਤੁਹਾਡੇ ਸਾਹਮਣੇ ਸਟੇਜ 'ਤੇ ਬੋਲ ਕੇ ਗਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਭਗਵੰਤ ਸਿੰਘ ਮਾਨ। ਅਤੇ ਮਾਨ ਸਾਹਿਬ ਨੇ ਜ਼ਿਕਰ ਕੀਤਾ ਸਾਡੇ ਦੇਸ਼ ਦੇ ਹੁਕਮਰਾਨ ਦਾ, ਹੁਕਮਰਾਨ ਦੀ ਪਾਰਟੀ ਦਾ, ਇਹਨਾਂ ਨੇ ਨਾਮ ਹੀ ਲਿਆ ਸੀ, ਮੈਂ ਨਾਂ ਨਹੀਂ ਲਊਂਗਾ, ਪਰ ਉਸ ਮੁੱਖ ਹੁਕਮਰਾਨ ਨੂੰ ਇੱਕੋ ਇੱਕ ਬੰਦੇ ਤੋਂ ਡਰ ਲੱਗਦਾ, ਸਿਰਫ ਇੱਕੋ ਇੱਕ।